रेड राइडिंग हुड। दूर जंगल विच एक निक्की कुड़ी अपनी मां दे नाल रहिंदी सी। जदों कदे ओ छोटी कुड़ी घर तों बाहर निकलदी तां ओ रेड हुडेड कैप पाउंदी जो उसदी दादी ने उसदे लई बुणी सी। इसलिए सब उसनूं लिटिल रेड राइडिंग हुड कह के बुलाउंदे सी। एक नवे साल दे दिन रसोई विच जदों उसदी मां शाम दी तैयारी कर रही सी, लिटिल रेड राइडिंग हुड अपनी मां दे कोल गई। मम्मी मम्मी, मैं आज बहुत खुश हां क्योंकि आज नवा साल है। साड़ी दादी भी साड़े कोल राती होवेगी ना? नहीं मेरा पुत्तर, तेरी दादी बीमार है। मैनू नहीं लगता कि वो आज राती आ सके। मैं अपनी दादी दे लई कुकीज लै जावां? ना मेरे बच्चे, बहुत ठंड है बाहर, तू घरे ही रह, मैं दे आवांगी। नाले मैं उन्हां नूं कोई काढ़ा भी पिया आवांगी तां जो छेती ठीक हो जाण। प्लीज मम्मी प्लीज, तुहाडे कोल ऐते करन दे लई बहुत सारे काम ने, मैं फटाफट जाके आ जावांगी। ठीक है, गर्म कपड़े पाके जाई। लिटिल रेड राइडिंग हुड ने अपने लाल बूट ते लाल कैप पाई ते अपनी मां दी तैयार कीती हुई टोकरी नूं चक्या ते घर तों निकल पई। जंगल ना छड्डी ते हनेरा होण तों पहला ध्यान नाल घर आ जी। ठीक है मम्मी। बाहर सचमुच बहुत ठंड सी, पूरा जंगल बर्फ नाल ढकिया होया सी। लिटिल रेड राइडिंग हुड खुशी खुशी जंगल विच्चों लंघ रही सी। संघने जंगल विचकार एक शिकारी रहिंदा सी। वो एक भेड़िए की तलाश विच सी जो पिंड वालियां दे घरां विच वड़ के उन्हां दा खाना चोरी कर लेंदा सी। कदे सोचा नहीं सी कि मैं अपने नवे साल की शाम इस तरह कल्यां गुजारांगा, पर अज मैं तैनू पकड़ के रहांगा खूंखार दुष्ट भेड़िए। इस वजह नाल हर कोई नवे साल विच ज्यादा खुश होवेगा। सारे पिंड वालियां नूं डर विच पा के भेड़िया जंगल विच अपने शिकार दे लई निकलिया सी। मैनूं बर्फीले दिनां तों नफरत है, कुछ भी खाण लई नहीं मिलदा। इसे दरमियान लिटिल रेड राइडिंग हुड अपने रस्ते ते चली जा रही सी। उसने जंगल विच एक बेबी हिरन नूं वेख्या। बेचारा हिरन ठंड नाल कंब रिहा सी। ओ बेचारा निक्का बेबी हिरन, तैनूं किन्नी ठंड लग रही है ना? लिटिल रेड राइडिंग हुड हिरन दे कोल जाके उसकी मदद करना चाहती सी, पर जिवें ही उसने हिरन नूं वेख्या तां भज गया। ओए रुक, भज ना, मैं तैनूं चोट नहीं पहुंचावांगी, मैं तेरी मदद करांगी। लिटिल रेड राइडिंग हुड जंगल विच हिरन दा पिछा करन लगी। इन्ना पतला ते कमजोर होण दे बावजूद इह बहुत फुर्तीला सी अते झट गायब हो गया। कुछ समय तक लिटिल रेड राइडिंग हुड हिरन नूं लभदी रही, पर फिर उसनूं लग्या कि इसनूं लभ सकना नामुमकिन है। उसने चारे पासे नजर मारी अते गौर कीता कि ओह हुण जंगल विच बहुत दूर निकल आई सी। ओह एक अजिही जगह ते सी जिथे ओह पहला कदे नहीं गई सी। बर्फ ने ओहदे लई इह जानना औखा कर दिता कि ओह किथे सी। उहने सोचा कि अपने पैरां दे निशानां दे सहारे ओह अपना रस्ता लभ लवेगी। उसने अपने निशाना दे सहारे चलना शुरू किया, पर थोड़े ही समय विच बर्फ ने उसदे ओ निशान भी ढक दिते। ठीक उस वेले लिटिल रेड राइडिंग हुड खुद नूं लाचार महसूस करके रोन लगी। हुण मैं की करा? हेलो, हेल्प, बचाओ, की कोई मैनूं सुन सकता है? बचाओ। किसी ने उसकी आवाज सुनी, पर कोई होर नहीं सी, सगो इसी कपटी दिल वाला भेड़िया। हेलो, की कोई बाहर है? भेड़िया उस पासे चल पिया जिधरों उसने आवाज आउंदी सुनी सी, ते छेती उसने लिटिल रेड राइडिंग हुड नु वेख्या। उसके मन विच डर पैदा किते बगैर वो उहदे कोल पहुंच गया। भेड़िए नूं अपनी अखां दे सामने वेख के ओह बहुत डर गई अते चीका मारन लगी। बचाओ, इत्थे भेड़िया है, कोई मेरी मदद करो। चीक ना, मैं तेनूं चोट नहीं पहुंचावांगा, मैं तां तेरी आवाज सुनी तां तेरी मदद लई आ गया। लिटिल रेड राइडिंग हुड ने सोचा कि ओह उहनूं नुकसान नहीं पहुंचावेगा, सो उसने चीखना बंद कर दिता। हुण मैनूं दस, तेरे वर्गी कुड़ी जंगल विच कली की कर रही है? मैं अपनी बीमार दादी ते लई कुकीज लेके जा रही सी। ओह,
ਹੁਣ ਤੱਕ ਕੋਈ ਵੀ ਇਨਸਾਨ ਇੱਥੇ ਨਹੀਂ ਰਿਹਾ ਤੇ ਤੇਰੀ ਬਿਮਾਰ ਦਾਦੀ ਕਿੱਥੇ ਰਹਿੰਦੀ ਹੈ? ਲਿਟਲ ਰੈਡ ਰਾਈਡਿੰਗ ਹੁੱਡ ਉਸਨੂੰ ਦੱਸਣਾ ਨਹੀਂ ਚਾਹੁੰਦੀ ਸੀ ਕਿ ਉਸਦੀ ਦਾਦੀ ਕਿੱਥੇ ਰਹਿੰਦੀ ਹੈ, ਕਿਉਂਕਿ ਉਸਨੂੰ ਹਾਲੇ ਵੀ ਭੇੜੀਏ ਦੇ ਬਾਰੇ ਸ਼ੱਕ ਸੀ। ਮੈਨੂੰ ਇੱਥੋਂ ਦਾਦੀ ਦਾ ਘਰ ਪਤਾ ਨਹੀਂ ਚੱਲ ਰਿਹਾ। ਜੇ ਤੁਸੀਂ ਮੈਨੂੰ ਜੰਗਲ ਦੇ ਰਸਤੇ ਤੇ ਵਾਪਸ ਲੈ ਜਾਓਗੇ ਤਾਂ ਮੈਨੂੰ ਰਸਤਾ ਲੱਭ ਸਕਦਾ ਹੈ। ਠੀਕ ਹੈ, ਤਾਂ ਮੇਰੇ ਪਿੱਛੇ ਚੱਲ। ਤੇ ਫਿਰ ਭੇੜੀਆ ਚੱਲਣ ਲੱਗਾ ਅਤੇ ਲਿਟਲ ਰੈਡ ਰਾਈਡਿੰਗ ਹੁੱਡ ਉਸਦੇ ਪਿੱਛੇ ਪਿੱਛੇ ਜੰਗਲ ਵੱਲ ਤੁਰ ਪਈ। ਪਰ ਦੁਸ਼ਟ ਭੇੜੀਆ ਉਸਨੂੰ ਲੈ ਕੇ ਖਤਰਨਾਕ ਯੋਜਨਾ ਬਣਾ ਚੁੱਕਿਆ ਸੀ। ਇੱਕ ਵਾਰ ਜਦੋਂ ਅਸੀਂ ਜੰਗਲ ਦੇ ਰਸਤੇ ਤੇ ਪਹੁੰਚ ਜਾਵਾਂਗੇ ਤਾਂ ਇਹ ਛੋਟੀ ਲੜਕੀ ਮੈਨੂੰ ਵਿਖਾਏਗੀ ਜਿੱਥੇ ਉਸਦੀ ਦਾਦੀ ਰਹਿੰਦੀ ਹੈ। ਇਸ ਤਰ੍ਹਾਂ ਮੈਂ ਪਹਿਲਾਂ ਇਸ ਨੂੰ ਖਾ ਸਕਦਾ ਹਾਂ, ਫਿਰ ਮੈਂ ਇਸ ਦੀ ਦਾਦੀ ਨੂੰ ਖਾਣ ਦੇ ਲਈ ਜਾ ਸਕਦਾ ਹਾਂ। ਹੁਣ ਇਸ ਨੂੰ ਮੈਂ ਕਹਿੰਦਾ ਹਾਂ ਨਵੇਂ ਸਾਲ ਦੀ ਦਾਵਤ। ਥੋੜੀ ਦੂਰ ਚੱਲਣ ਦੇ ਬਾਅਦ ਭੇੜੀਆ ਅਤੇ ਲਿਟਲ ਰੈਡ ਰਾਈਡਿੰਗ ਹੁੱਡ ਨੂੰ ਰਸਤਾ ਮਿਲ ਗਿਆ। ਹਾਂ, ਇਹ ਮਿਲ ਗਿਆ। ਹੁਣ ਤੈਨੂੰ ਤੇਰੀ ਦਾਦੀ ਦਾ ਘਰ ਪਤਾ ਹੈ। ਪਰ ਲਿਟਲ ਰੈਡ ਰਾਈਡਿੰਗ ਹੁੱਡ ਕਿਸੇ ਵੀ ਤਰ੍ਹਾਂ ਭੇੜੀਏ ਤੋਂ ਛੁਟਕਾਰਾ ਪਾਣਾ ਚਾਹੁੰਦੀ ਸੀ ਅਤੇ ਛੇਤੀ ਤੋਂ ਛੇਤੀ ਆਪਣੀ ਦਾਦੀ ਕੋਲ ਜਾਣਾ ਚਾਹੁੰਦੀ ਸੀ। ਮਿਹਰਬਾਨੀ, ਮੈਂ ਹੁਣ ਇੱਥੋਂ ਚਲੀ ਜਾਵਾਂਗੀ। ਉਂਝ ਵੀ ਹੁਣ ਇਹ ਜ਼ਿਆਦਾ ਦੂਰ ਨਹੀਂ ਹੈ, ਇਸ ਜੰਗਲ ਦੇ ਅਖੀਰ 'ਚ ਲਾਲ ਵਾਲਾ ਘਰ ਹੈ। ਠੀਕ ਉਸੇ ਵੇਲੇ ਲਿਟਲ ਰੈਡ ਰਾਈਡਿੰਗ ਹੁੱਡ ਨੂੰ ਅੰਦਾਜ਼ਾ ਹੋ ਗਿਆ ਕਿ ਉਸ ਤੋਂ ਗਲਤੀ ਹੋ ਗਈ ਹੈ। ਸੱਚੀ? ਭੇੜੀਏ ਨੇ ਆਪਣਾ ਮੂੰਹ ਖੋਲਿਆ ਲਿਟਲ ਰੈਡ ਰਾਈਡਿੰਗ ਹੁੱਡ ਦੇ ਕੋਲ ਹੁੰਦੇ ਹੋਏ, ਪਰ ਠੀਕ ਉਸੇ ਵੇਲੇ ਇੱਕ ਰਾਈਫਲ ਦੀ ਆਵਾਜ਼ ਸੁਣ ਕੇ ਭੇੜੀਆ ਘਬਰਾ ਕੇ ਭੱਜ ਗਿਆ। ਲਿਟਲ ਰੈਡ ਰਾਈਡਿੰਗ ਹੁੱਡ ਨੇ ਚੈਨ ਦੀ ਸਾਹ ਲਈ ਤੇ ਛੇਤੀ ਆਪਣੀ ਦਾਦੀ ਦੇ ਘਰ ਵੱਲ ਦੌੜੀ। ਇਸ ਦਰਮਿਆਨ ਸ਼ਿਕਾਰੀ ਹਾਲੇ ਵੀ ਭੇੜੀਏ ਨੂੰ ਲੱਭ ਰਿਹਾ ਸੀ। ਉਸਨੇ ਬਰਫ਼ ਤੇ ਉਸਦੇ ਪੈਰਾਂ ਦੇ ਨਿਸ਼ਾਨ ਵੇਖੇ। ਮੈਨੂੰ ਪਤਾ ਤੂੰ ਇੱਥੇ ਕਿਤੇ ਹੈ, ਮੈਂ ਤੈਨੂੰ ਲੱਭ ਲਵਾਂਗਾ। ਇੱਕ ਜੋਖਮ ਭਰੇ ਸਫ਼ਰ ਦੇ ਬਾਅਦ ਆਖਿਰਕਾਰ ਉਹ ਆਪਣੀ ਦਾਦੀ ਦੇ ਘਰ ਪਹੁੰਚ ਗਈ। ਉਸਨੇ ਬੂਹਾ ਖੜਕਾਇਆ, ਅੰਦਰੋਂ ਆਪਣੀ ਦਾਦੀ ਦੀ ਆਵਾਜ਼ ਸੁਣੀ। ਦਰਵਾਜ਼ਾ ਖੁੱਲ੍ਹਾ ਹੈ ਮੇਰੀ ਬੱਚੀ, ਤੂੰ ਅੰਦਰ ਆ ਸਕਦੀ ਹੈ। ਆਪਣੀ ਦਾਦੀ ਦੀ ਆਵਾਜ਼ ਸੁਣ ਕੇ ਲਿਟਲ ਰੈਡ ਰਾਈਡਿੰਗ ਹੁੱਡ ਥੋੜੀ ਹੈਰਾਨ ਸੀ। ਇਹ ਆਵਾਜ਼ ਦਾਦੀ ਦੀ ਤਰ੍ਹਾਂ ਨਹੀਂ ਲੱਗਦੀ, ਸ਼ਾਇਦ ਇਹ ਉਹਨਾਂ ਦੇ ਬਿਮਾਰ ਹੋਣ ਕਰਕੇ ਨਾ ਹੋਵੇ। ਲਿਟਲ ਰੈਡ ਰਾਈਡਿੰਗ ਹੁੱਡ ਦਰਵਾਜ਼ਾ ਖੋਲ੍ਹ ਕੇ ਅੰਦਰ ਦਾਖਲ ਹੋਈ। ਸਾਰੇ ਪਰਦੇ ਬੰਦ ਸੀ। ਹਨੇਰੇ ਕਮਰੇ ਵਿੱਚ ਉਸਦੀ ਦਾਦੀ ਬਿਸਤਰ ਵਿੱਚ ਆਪਣੇ ਕੰਬਲ ਨੂੰ ਛਾਤੀ ਤੱਕ ਢੱਕ ਕੇ ਲੇਟੀ ਹੋਈ ਸੀ। ਇੱਥੇ ਆਉਣ ਦੇ ਲਈ ਧੰਨਵਾਦ ਮੇਰੀ ਬੱਚੀ। ਮੰਮੀ ਨੇ ਬਹੁਤ ਸਵਾਦ ਕੁਕੀਜ਼ ਬਣਾਈਆਂ ਨੇ। ਉਹਨਾਂ ਨੇ ਕਿਹਾ ਕਿ ਤੁਸੀਂ ਨਵੇਂ ਸਾਲ ਨੂੰ ਮਿਲਣ ਨਹੀਂ ਆ ਸਕੋਗੇ, ਤਾਂ ਮੈਂ ਸੋਚਿਆ ਕਿ ਮੈਂ ਜਾ ਕੇ ਮਿਲਾਨੀ ਆ। ਤੂੰ ਬਹੁਤ ਚੰਗਾ ਕੀਤਾ ਮੇਰੀ ਬੱਚੀ, ਮੇਰੇ ਕੋਲ ਆ ਜਾ, ਮੈਂ ਤੈਨੂੰ ਚੰਗੀ ਤਰ੍ਹਾਂ ਨਾਲ ਵੇਖ ਲਵਾਂ। ਲਿਟਲ ਰੈਡ ਰਾਈਡਿੰਗ ਹੁੱਡ ਆਪਣੀ ਦਾਦੀ ਦੇ ਬਿਸਤਰ ਦੇ ਕੋਲ ਗਈ, ਪਰ ਉਸਨੂੰ ਕੁਝ ਬੁਰਾ ਮਹਿਸੂਸ ਹੋ ਰਿਹਾ ਸੀ। ਹੋਰ ਨੇੜੇ ਮੇਰੀ ਬੱਚੀ, ਹੋਰ ਨੇੜੇ। ਲਿਟਲ ਰੈਡ ਰਾਈਡਿੰਗ ਹੁੱਡ ਹੁਣ ਆਪਣੀ ਦਾਦੀ ਦੇ ਬਿਸਤਰ ਦੇ ਹੋਰ ਇੱਕ ਕਦਮ ਨੇੜੇ ਆ ਗਈ। ਉਸਦੀ ਦਾਦੀ ਉਸਨੂੰ ਅਜੀਬ ਤਰੀਕੇ ਤੋਂ ਅਲੱਗ ਲੱਗ ਰਹੀ ਸੀ। ਦਾਦੀ ਜੀ, ਕੀ ਹੋਇਆ? ਤੁਹਾਡੇ ਕੰਨ ਇੰਨੇ ਵੱਡੇ ਕਿਉਂ ਨੇ? ਤਾਂ ਕਿ ਮੈਂ ਤੈਨੂੰ ਚੰਗੀ ਤਰ੍ਹਾਂ ਨਾਲ ਸੁਣ ਸਕਾਂ। ਤੇ ਤੁਹਾਡੀਆਂ ਅੱਖਾਂ ਇੰਨੀਆਂ ਵੱਡੀਆਂ ਕਿਉਂ ਨੇ? ਤਾਂ ਕਿ ਮੈਂ ਤੈਨੂੰ ਚੰਗੀ ਤਰ੍ਹਾਂ ਨਾਲ ਵੇਖ ਸਕਾਂ। ਤੇ ਤੁਹਾਡੀਆਂ ਬਾਹਾਂ ਦਾ ਕੀ? ਤੁਹਾਡੀਆਂ ਬਾਹਾਂ ਇੰਨੀਆਂ ਵੱਡੀਆਂ ਕਿਉਂ ਨੇ? ਤਾਂ ਕਿ ਮੈਂ ਤੈਨੂੰ ਚੰਗੀ ਤਰ੍ਹਾਂ ਨਾਲ ਗਲ ਲਾ ਸਕਾਂ। ਤੇ ਦੰਦ? ਤੁਹਾਡੇ ਦੰਦ ਇੰਨੇ ਤਿੱਖੇ ਕਿਉਂ ਨੇ? ਤਾਂ ਕਿ ਮੈਂ ਤੈਨੂੰ ਚੰਗੀ ਤਰ੍ਹਾਂ ਨਾਲ ਖਾ ਸਕਾਂ। ਅਚਾਨਕ ਭੇੜੀਆ ਬਿਸਤਰ ਤੋਂ ਬਾਹਰ ਕੁੱਦਿਆ ਅਤੇ ਆਪਣੇ ਆਪ ਨੂੰ ਲਿਟਲ ਰੈਡ ਰਾਈਡਿੰਗ ਹੁੱਡ ਦੇ ਉੱਤੇ ਸੁੱਟ ਦਿੱਤਾ। ਵਾਪਸ ਆ ਇੱਥੇ, ਤੂੰ ਮੈਥੋਂ ਦੂਰ ਨਹੀਂ ਭੱਜ ਕੇ ਜਾ ਸਕਦੀ। ਲਿਟਲ ਰੈਡ ਰਾਈਡਿੰਗ ਹੁੱਡ ਘਰ ਤੋਂ ਬਾਹਰ ਨਿਕਲੀ ਅਤੇ ਭੱਜਣ ਲੱਗੀ, ਪਰ ਬਹੁਤ ਹੀ ਫੁਰਤੀਲਾ ਭੇੜੀਆ ਉਸਨੂੰ ਫੜਨ ਹੀ ਵਾਲਾ ਸੀ। ਜਿਵੇਂ ਹੀ ਉਹ ਉਸਦੇ ਉੱਤੇ ਕੁੱਦਣ ਅਤੇ ਉਸਨੂੰ ਦਬੋਚਣ ਵਾਲਾ ਸੀ, ਉਸਨੇ ਵੇਖਿਆ ਕਿ ਉਸਦਾ ਪੈਰ ਫਸ ਗਿਆ ਅਤੇ ਅਚਾਨਕ ਭੇੜੀਏ ਨੇ ਖੁਦ ਨੂੰ ਇੱਕ ਪੇੜ ਨਾਲ ਲਟਕੇ ਹੋਏ ਪਾਇਆ। ਜਦੋਂ ਲਿਟਲ ਰੈਡ ਰਾਈਡਿੰਗ ਹੁੱਡ ਨੇ ਪਿੱਛੇ ਮੁੜ ਕੇ ਵੇਖਿਆ
ਤਾਂ ਉਹ ਇੱਕ ਜਾਲ ਵਿੱਚ ਫਸਿਆ ਹੋਇਆ ਸੀ। ਉਹ ਛੇਤੀ ਨਾਲ ਉਸ ਦੇ ਕੋਲ ਗਈ। ਮੈਨੂੰ ਦੱਸ ਕਪਟੀ ਭੇੜੀਏ, ਤੂੰ ਮੇਰੀ ਦਾਦੀ ਦਾ ਕੀ ਕੀਤਾ ਹੈ? ਉਹ ਕਿੱਥੇ ਨੇ? ਦੱਸ ਮੈਨੂੰ। ਉਹ ਕੁਝ ਨਹੀਂ ਕਰ ਸਕਦਾ, ਤੂੰ ਚਿੰਤਾ ਨਾ ਕਰ। ਲਿਟਲ ਰੈਡ ਰਾਈਡਿੰਗ ਹੁੱਡ ਨੇ ਵੇਖਿਆ ਕਿ ਆਵਾਜ਼ ਕਿਧਰੋਂ ਆ ਰਹੀ ਸੀ ਅਤੇ ਸ਼ਿਕਾਰੀ ਨੂੰ ਭੇੜੀਏ ਦੇ ਪਿੱਛੇ ਆਂਦੇ ਵੇਖਿਆ। ਤੁਹਾਡੇ ਦਾਦੀ ਜੀ ਇਕਦਮ ਠੀਕ ਨੇ ਛੋਟੀ ਬੱਚੀ, ਉਹ ਮੇਰੀ ਚੋਪੜੀ ਵਿੱਚ ਆਰਾਮ ਕਰ ਰਹੇ ਨੇ। ਜਦੋਂ ਮੈਂ ਸੁਣਿਆ ਕਿ ਤੇਰੀ ਦਾਦੀ ਮਾਂ ਬਿਮਾਰ ਹੈ ਤਾਂ ਉਹਨਾਂ ਦੀ ਰਾਖੀ ਕਰਨ ਦੇ ਲਈ ਮੈਂ ਉਹਨਾਂ ਨੂੰ ਆਪਣੀ ਚੋਪੜੀ ਵਿੱਚ ਲਿਆਇਆ ਅਤੇ ਭੇੜੀਏ ਦੇ ਲਈ ਮੈਂ ਇੱਕ ਜਾਲ ਤਿਆਰ ਕੀਤਾ। ਕਿਸਮਤ ਨਾਲ ਅਸੀਂ ਉਸ ਨੂੰ ਨੁਕਸਾਨ ਪਹੁੰਚਾਉਣ ਤੋਂ ਪਹਿਲਾਂ ਹੀ ਫੜ ਲਿਆ। ਸ਼ੈਤਾਨ ਭੇੜੀਆ, ਸਭ ਤੋਂ ਪਹਿਲਾਂ ਉਹ ਮੇਰੀ ਦਾਦੀ ਦੇ ਘਰ ਵਿੱਚ ਵੜਿਆ, ਫਿਰ ਉਸਨੇ ਉਹਨਾਂ ਦੇ ਕੱਪੜੇ ਪਾਏ ਤੇ ਮੈਨੂੰ ਵਰਗਲਾਉਣ ਦੀ ਕੋਸ਼ਿਸ਼ ਕੀਤੀ। ਚਲੋ ਤੁਹਾਡੀ ਦਾਦੀ ਮਾਂ ਦੇ ਕੋਲ ਚੱਲਦੇ ਹਾਂ। ਅਤੇ ਰਹੀ ਭੇੜੀਏ ਦੀ ਗੱਲ, ਤਾਂ ਇਸ ਨੂੰ ਨਵੇਂ ਸਾਲ ਦੀ ਸ਼ਾਮ ਤੱਕ ਇੱਥੇ ਲਟਕਿਆ ਰਹਿਣ ਦਿਓ ਤੇ ਕੱਲ ਮੈਂ ਉਸ ਨੂੰ ਚੰਗੀ ਤਰ੍ਹਾਂ ਸੰਭਾਲ ਲਵਾਂਗਾ। ਤੇ ਸ਼ਿਕਾਰੀ ਤੇ ਰੈਡ ਰਾਈਡਿੰਗ ਹੁੱਡ ਸ਼ਿਕਾਰੀ ਦੀ ਝੋਪੜੀ ਵੱਲ ਤੁਰਨ ਲੱਗੇ। ਭੇੜੀਆ ਉਹਨਾਂ ਦੇ ਪਿੱਛੇ ਚੀਖਿਆ, ਓਏ ਰੁਕ ਜਾਓ, ਮੈਨੂੰ ਇੱਥੇ ਕੱਲਿਆ ਨਾ ਛੱਡੋ। ਇਹ ਤਕਰੀਬਨ ਰਾਤ ਦਾ ਸਮਾਂ ਸੀ। ਲਿਟਲ ਰੈਡ ਰਾਈਡਿੰਗ ਹੁੱਡ, ਦਾਦੀ ਤੇ ਸ਼ਿਕਾਰੀ ਲਿਟਲ ਰੈਡ ਰਾਈਡਿੰਗ ਹੁੱਡ ਦੇ ਘਰ ਪਹੁੰਚੇ। ਉਸ ਦੀ ਮਾਂ ਘਰ ਦੇ ਸਾਹਮਣੇ ਉਹਨਾਂ ਦਾ ਇੰਤਜ਼ਾਰ ਕਰ ਰਹੀ ਸੀ। ਉਹ ਉਹਨਾਂ ਨੂੰ ਵੇਖ ਕੇ ਬਹੁਤ ਖੁਸ਼ ਹੋਈ। ਮੇਰੀ ਪਿਆਰੀ ਧੀਏ, ਤੂੰ ਕਿੱਥੇ ਸੀ? ਮੰਮੀ ਤੁਸੀਂ ਠੀਕ ਹੋ? ਦੱਸੋ ਕੀ ਹੋਇਆ? ਮੈਂ ਤੁਹਾਨੂੰ ਸਭ ਕੁਝ ਦੱਸਾਂਗੀ ਮੰਮੀ, ਪਰ ਪਹਿਲਾਂ ਮੈਂ ਤੁਹਾਡੇ ਤੋਂ ਮਾਫ਼ੀ ਮੰਗਦੀ ਹਾਂ। ਮੈਂ ਤੁਹਾਡੀ ਗੱਲ ਨਹੀਂ ਸੁਣੀ ਤੇ ਮੈਂ ਜੰਗਲ ਦਾ ਰਸਤਾ ਛੱਡ ਦਿੱਤਾ। ਤੁਸੀਂ ਵਿਸ਼ਵਾਸ ਨਹੀਂ ਕਰੋਗੇ ਕੀ ਹੋਇਆ, ਮੈਂ ਹੁਣ ਕਦੇ ਤੁਹਾਡੀ ਗੱਲ ਮੰਨਣ ਤੋਂ ਮਨਾ ਨਹੀਂ ਕਰਾਂਗੀ। ਲਿਟਲ ਰੈਡ ਰਾਈਡਿੰਗ ਹੁੱਡ, ਉਸ ਦੀ ਮੰਮੀ, ਦਾਦੀ ਅਤੇ ਸ਼ਿਕਾਰੀ ਸਾਰਿਆਂ ਨੇ ਰਲ ਕੇ ਉਹ ਨਵੇਂ ਸਾਲ ਦੀ ਸ਼ਾਮ ਹੱਸਦੇ ਖੇਡਦੇ ਨੱਚਦੇ ਟੱਪਦੇ ਨਾਲ ਗੁਜ਼ਾਰੀ ਅਤੇ ਇਕੱਠੇ ਖਾਣਾ ਵੀ ਖਾਧਾ। ਤੇ ਜਿੱਥੇ ਤੱਕ ਭੇੜੀਏ ਦਾ ਸਵਾਲ ਹੈ, ਇਹ ਉਸ ਦੀ ਹੁਣ ਤੱਕ ਦੀ ਸਭ ਤੋਂ ਬੁਰੀ ਨਵੇਂ ਸਾਲ ਦੀ ਸ਼ਾਮ ਸੀ।